ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗਾ ਕਿ ਅਸੀਂ ਪਾਮਸ ਜਿੰਨੇ ਵੀ ਸਾਡੇ ਇਨਡੋਰ ਪਾਮ ਹੁੰਦੇ ਆ ਉਹਨਾਂ ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ। ਜਿਸ ਦੇ ਵਿੱਚ ਚਾਹੇ ਐਰਿਕਾ ਪਾਮ ਹੋਵੇ ਚਾਹੇ ਛੋਟਾ ਰਵੀਨਾ ਪਾਮ ਹੋਵੇ, ਇਹਨਾਂ ਦੀ ਤੁਹਾਨੂੰ ਸਰਦੀਆਂ ਦੀ ਕੇਅਰ ਦੱਸਾਂਗਾ। ਦੋਸਤੋ, ਅਗਰ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਨਵੀਆਂ ਪਲਾਂਟਸ ਤੇ ਗਾਰਡਨ ਦੇ ਰਿਗਾਰਡਿੰਗ ਵੀਡੀਓ ਦੇਖਣ ਨੂੰ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਹੀ ਬੈਲ ਆਈਕਨ ਨੂੰ ਵੀ ਦਬਾ ਲਈਓ। ਜਦੋਂ ਵੀ ਮੈਂ ਕੋਈ ਨਿਊ ਵੀਡੀਓ ਅਪਲੋਡ ਕਰਾਂਗਾ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਚਲੋ ਦੋਸਤੋ, ਹੁਣ ਵੀਡੀਓ ਸਟਾਰਟ ਕਰਦੇ ਹਾਂ। ਇਹ ਤੁਸੀਂ ਦੇਖ ਰਹੇ ਹੋ ਪਲਾਂਟ ਵੀਡੀਓ ਦੇ ਵਿੱਚ ਐਰਿਕਾ ਪਾਮ। ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਇਹ ਹੁੰਦਾ ਹੈ ਐਰਿਕਾ ਪਾਮ। ਦੋਸਤੋ, ਇਹ ਇੱਕ ਇਨਡੋਰ ਪਲਾਂਟ ਹੈ। ਮੇਰੇ ਕਹਿਣ ਦਾ ਮਤਲਬ ਇਸ ਨੂੰ ਤੁਸੀਂ ਆਪਣੇ ਰੂਮਸ ਦੇ ਵਿੱਚ, ਬੈਡਰੂਮ ਦੇ ਵਿੱਚ ਰੱਖ ਸਕਦੇ ਹੋ, ਬਾਲਕਨੀ ਦੇ ਵਿੱਚ ਰੱਖ ਸਕਦੇ ਹੋ, ਬਟ ਉੱਥੇ ਸੂਰਜ ਦੀ ਇਨਡਾਇਰੈਕਟ ਲਾਈਟ ਆਉਂਦੀ ਹੋਵੇ। ਇਹ ਨਹੀਂ ਕਿ ਤੁਸੀਂ ਇਸ ਨੂੰ ਇੱਕ ਅੰਧੇਰੇ ਕਮਰੇ ਵਿੱਚ ਰੱਖ ਦੇਣਾ ਹੈ। ਸੂਰਜ ਦੀ ਰੌਸ਼ਨੀ ਆਉਂਦੀ ਹੋਵੇ, ਥੋੜ੍ਹੀ ਲਾਈਟ ਆਉਂਦੀ ਹੋਵੇ, ਉਸ ਜਗ੍ਹਾ 'ਤੇ ਇਸ ਨੂੰ ਪਲੇਸ ਕਰੋ। ਇਹ ਬਹੁਤ ਹੀ ਵਧੀਆ ਚੱਲਦਾ ਹੈ। ਹੁਣ ਗੱਲ ਕਰਦਾ ਹਾਂ ਦੋਸਤੋ ਮੈਂ ਇਸ ਨੂੰ ਲਗਾਉਣ ਦੀ। ਦੋਸਤੋ, ਤੁਸੀਂ ਇਸ ਨੂੰ ਜਦੋਂ ਨਰਸਰੀ ਤੋਂ ਲਿਆ ਕੇ ਲਗਾਉਂਦੇ ਹੋ ਤੇ ਪਲਾਂਟ ਦੇ ਸਾਈਜ਼ ਦਾ ਹੀ ਗਮਲਾ ਦਿਓ। ਇਹ ਤੁਸੀਂ ਦੇਖ ਸਕਦੇ ਹੋ ਮੇਰਾ ਪਲਾਂਟ ਕਿੱਡਾ ਵੱਡਾ ਹੋ ਗਿਆ ਹੈ। ਇਸ ਨੂੰ ਮੈਂ 10 ਤੋਂ 12 ਇੰਚ ਦੇ ਗਮਲੇ ਵਿੱਚ ਲਗਾਇਆ ਹੋਇਆ, ਕਿਉਂਕਿ ਪਲਾਂਟ ਦੇ ਸਾਈਜ਼ ਦਾ ਹੀ ਗਮਲਾ ਹੋਵੇਗਾ ਤਾਂ ਤੁਹਾਡਾ ਪਲਾਂਟ ਵਧੀਆ ਚੱਲੇਗਾ। ਨਹੀਂ ਤਾਂ ਉਸ ਦੇ ਵਿੱਚ ਸੜਨ ਪੈਦਾ ਹੋ ਜਾਵੇਗੀ ਮਿੱਟੀ ਕਾਰਨ, ਜ਼ਿਆਦਾ ਗਿੱਲਾ ਰਹਿਣ ਕਾਰਨ। ਨੰਬਰ 2 ਦੇ ਉੱਪਰ ਦੋਸਤੋ, ਤੁਸੀਂ ਇਸ ਵਿੱਚ ਜੋ ਮਿੱਟੀ ਯੂਜ਼ ਕਰਨੀ ਹੈ ਉਹ ਚੀਕਣੀ ਮਿੱਟੀ ਨਹੀਂ ਯੂਜ਼ ਕਰਨੀ। ਉਸ ਦੇ ਵਿੱਚ ਤੁਸੀਂ ਥੋੜ੍ਹੀ ਮਾਤਰਾ ਸੈਂਡ ਦੀ, ਮਿੱਟੀ ਦੀ ਰੇਤਾ ਦੀ ਹੋਣੀ ਚਾਹੀਦੀ ਹੈ। ਇਸ ਨੂੰ ਭੁਰਭੁਰੀ ਮਿੱਟੀ ਬਹੁਤ ਪਸੰਦ ਹੁੰਦੀ ਹੈ, ਕਿਉਂਕਿ ਇਹ ਇੱਕ ਸਮੁੰਦਰੀ ਏਰੀਆ ਦਾ ਪਲਾਂਟ ਹੈ। ਪਾਮ ਵੈਰਾਈਟੀ, ਖਜੂਰ ਦੇ ਵੈਰਾਈਟੀ ਦੀ ਅੱਗੇ ਹੈ, ਉਸ ਲਈ ਇਸ ਨੂੰ ਤੁਸੀਂ ਭੁਰਭੁਰੀ ਮਿੱਟੀ ਦੇਵੋ। ਸਰਦੀਆਂ ਦੇ ਵਿੱਚ ਇਸ ਦੀ ਕੇਅਰ ਕਰਨ ਦੇ ਲਈ ਤੁਸੀਂ ਇਸ ਨੂੰ ਪਾਣੀ ਉਸ ਟਾਈਮ ਹੀ ਦੇਣਾ ਹੈ ਜਦੋਂ ਦੋਸਤੋ ਇਸ ਦੀ ਮਿੱਟੀ ਬਿਲਕੁਲ ਅੱਛੀ ਤਰ੍ਹਾਂ ਸੁੱਕ ਜਾਵੇ। ਅਗਰ ਤੁਸੀਂ ਇਸ ਨੂੰ ਡੇਲੀ ਵਾਟਰਿੰਗ ਕਰੋਗੇ ਤਾਂ ਇਸ ਦੇ ਵਿੱਚ ਫੰਗਸ ਪੈਦਾ ਹੋ ਜਾਵੇਗੀ, ਤੁਹਾਡਾ ਪਲਾਂਟ ਸਰਦੀਆਂ ਵਿੱਚ ਖਰਾਬ ਹੋ ਜਾਵੇਗਾ। ਤੁਸੀਂ ਇਹ ਦੇਖ ਸਕਦੇ ਹੋ, ਇਹ ਰਵੀਨਾ ਪਾਮ ਹੈ। ਇਸ ਦੇ ਵਿੱਚ ਓਨਲੀ ਸਿੰਗਲ ਸਟੈਮ ਹੁੰਦੀ ਹੈ। ਦੇਖੋ, ਇਹ ਸਿੰਗਲ ਹੈ। ਤੇ ਐਰਿਕਾ ਪਾਮ ਦੇ ਵਿੱਚ ਇਸ ਤਰ੍ਹਾਂ ਰੂਟਸ ਨਿਕਲਦੀਆਂ ਰਹਿੰਦੀਆਂ ਹਨ। ਤੁਸੀਂ ਉਸ ਨੂੰ ਅਲੱਗ ਕਰਕੇ ਇੱਕ ਨਵਾਂ ਪਲਾਂਟ ਵੀ ਬਣਾ ਸਕਦੇ ਹੋ। ਜਿਵੇਂ ਤੁਸੀਂ ਇਹ ਦੇਖ ਸਕਦੇ ਹੋ, ਇਹ 2 ਨਿਕਲੀਆਂ ਹੋਈਆਂ ਹੈ। ਜਦੋਂ ਇਸ ਦੀ ਫਰਵਰੀ ਵਿੱਚ ਰਿਪੋਰਟਿੰਗ ਕਰੂੰਗਾ ਮੈਂ, ਇਸ ਦੇ 2 ਪਲਾਂਟ ਬਣ ਜਾਣਗੇ। ਹੁਣ ਦੋਸਤੋ, ਤੁਸੀਂ ਆਪਣੇ ਪਲਾਂਟ ਦੀ ਹਰ 5 ਤੋਂ 7 ਦਿਨ ਬਾਅਦ ਸ਼ਾਵਰਿੰਗ ਕਰੋ ਪਲਾਂਟ ਦੇ ਉੱਪਰ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਅੱਜ ਸਵੇਰੇ ਹੀ ਕੀਤੀ ਹੈ ਸ਼ਾਵਰਿੰਗ ਤੁਸੀਂ ਸਵੇਰੇ ਕਰਨੀ ਹੈ ਕਿ ਸਾਰਾ ਦਿਨ ਇਹ ਸੁੱਕ ਜਾਵੇ ਸਾਰੇ ਦਿਨ ਦੀ ਧੁੱਪ ਦੇ ਵਿੱਚ। ਇਹ ਦੇਖ ਸਕਦੇ ਹੋ ਤੁਸੀਂ। ਦੋਸਤੋ, ਅਗਲਾ ਗੱਲ ਇਹ ਹੈ, ਹੁਣ ਸਰਦੀਆਂ ਦੇ ਵਿੱਚ ਤੁਸੀਂ ਆਪਣੇ ਪਲਾਂਟ ਨੂੰ ਸਾਰਾ ਦਿਨ ਧੁੱਪ ਵਿੱਚ ਰੱਖ ਸਕਦੇ ਹੋ, ਬਟ ਇਸ ਨੂੰ ਤੁਸੀਂ ਜੋ ਰਾਤ ਦੀ ਧੁੰਦ ਹੈ ਜਾਂ ਕੋਰਾ ਹੈ ਉਸ ਤੋਂ ਬਚਾਉਣਾ ਹੈ। ਉਸ ਟਾਈਮ ਤੁਸੀਂ ਇਸ ਨੂੰ ਕਿਸੇ ਸ਼ੈੱਡ ਦੇ ਨੀਚੇ ਰੱਖ ਦਿਓ। ਅਗਰ ਤੁਸੀਂ ਨਹੀਂ ਰੱਖੋਗੇ ਤਾਂ ਇਸ ਦੇ ਪੱਤੇ ਇਸ ਤਰ੍ਹਾਂ ਪੀਲੇ ਪੈ ਜਾਣਗੇ। ਇਹ 2-3 ਦਿਨ ਮੇਰਾ ਪਲਾਂਟ ਰਾਤ ਨੂੰ ਬਾਹਰ ਰਹਿ ਗਿਆ, ਉਸ ਦੇ ਕਾਰਨ ਦੇਖੋ ਇਸ ਦੇ ਵਿੱਚ ਪ੍ਰੋਬਲਮ ਤੁਸੀਂ ਦੇਖ ਸਕਦੇ ਹੋ, ਇਸ ਦੇ ਪੱਤੇ ਪੀਲੇ ਪੈਣ ਲੱਗ ਪਏ ਹਨ। ਹੁਣ ਜੇ ਮੈਂ ਅਗਲੀ ਗੱਲ ਕਰਾਂ ਤਾਂ ਇਸ ਦੇ ਵਿੱਚ ਤੁਸੀਂ ਸਰਦੀਆਂ ਵਿੱਚ ਖਾਦ ਬਹੁਤ ਜ਼ਿਆਦਾ ਨਹੀਂ ਦੇਣੀ ਹੈ, ਕਿਉਂਕਿ ਸਰਦੀਆਂ ਵਿੱਚ ਇਹ ਪਲਾਂਟ ਡੋਰਮੈਂਸੀ ਵਿੱਚ ਚਲਾ ਜਾਂਦਾ ਹੈ, ਰੈਸਟ ਵਿੱਚ ਹੁੰਦਾ ਹੈ। ਅਗਰ ਫਿਰ ਵੀ ਤੁਹਾਡਾ ਖਾਦ ਦੇਣ ਨੂੰ ਦਿਲ ਕਰ ਰਿਹਾ ਹੈ ਤਾਂ ਤੁਸੀਂ ਇਸ ਦੇ ਵਿੱਚ ਜੋ ਗਾਂ ਦਾ ਸੜਿਆ ਹੋਇਆ ਗੋਬਰ ਦੀ ਖਾਦ ਹੁੰਦੀ ਹੈ ਉਸ ਨੂੰ ਥੋੜ੍ਹਾ ਪਾ ਸਕਦੇ ਹੋ। ਸਰਦੀਆਂ ਦੇ ਵਿੱਚ ਜ਼ਿਆਦਾ ਗਰੋਥ ਨਹੀਂ ਕਰਦਾ ਹੈ ਆਪਣੀ। ਇਹ ਹੁਣ ਸਪਰਿੰਗ ਸੀਜ਼ਨ ਫਰਵਰੀ ਦੇ ਵਿੱਚ ਜਾ ਕੇ ਇਸ ਨੂੰ ਰਿਪੋਰਟ ਕਰਾਂਗੇ। ਉਸ ਤੋਂ ਬਾਅਦ ਇਸ ਨੂੰ ਵਧੀਆ ਢੰਗ ਨਾਲ ਖਾਦ ਦਊਂਗਾ ਜੋ ਕਿ ਇਸ ਦੀ ਗਰੋਥ ਵਧੀਆ ਹੋ ਸਕੇ। ਦੋਸਤੋ, ਇਹ ਜੋ ਐਰਿਕਾ ਪਲਾਂਟ ਹੈ ਜਾਂ ਇਹ ਦੂਸਰਾ ਰਵੀਨਾ ਪਾਮ ਹੈ, ਨਾਸਾ ਨੇ ਜੋ 10 ਪਲਾਂਟ ਆਪਣੇ ਰਿਕਮੈਂਡ ਕੀਤੇ ਸੀਗੇ ਜੋ ਸਭ ਤੋਂ ਜ਼ਿਆਦਾ ਆਕਸੀਜਨ ਪ੍ਰੋਵਾਈਡ ਕਰਦੇ ਹਨ, ਉਹਨਾਂ ਦੇ ਵਿੱਚ ਇਸ ਦਾ ਤੀਸਰਾ ਨੰਬਰ ਹੈ।
ਇਹ ਤੁਹਾਡੇ ਘਰ ਦੀਆਂ ਜੋ ਵੀ ਪੋਲਿਊਟਿਕ ਗੈਸਾਂ ਹਨ, ਪੋਲਿਊਸ਼ਨ ਹਨ ਤੁਹਾਡੇ ਘਰ ਦੇ ਵਿੱਚ, ਉਸ ਨੂੰ ਇਹ ਪਿਊਰੀਫਾਈ ਕਰਦਾ ਹੈ ਔਰ 24 ਆਵਰਸ ਆਕਸੀਜਨ ਪ੍ਰੋਵਾਈਡ ਕਰਦਾ ਹੈ ਤੁਹਾਨੂੰ। ਇਸ ਲਈ ਦੋਸਤੋ ਤੁਸੀਂ ਵੀ ਆਪਣੇ ਗਾਰਡਨ ਵਿੱਚ ਐਰਿਕਾ ਪਾਮ ਜ਼ਰੂਰ ਲਗਾਓ, ਇਹ ਬਹੁਤ ਹੀ ਸੁੰਦਰ ਪਲਾਂਟ ਹੈ। ਨੈਕਸਟ ਅਗਰ ਗੱਲ ਕਰਾਂ ਦੋਸਤੋ, ਮੈਂ ਇਸ ਨੂੰ ਐਸਿਡਿਕ ਸੋਇਲ ਪਸੰਦ ਹੁੰਦੀ ਹੈ। ਅਗਰ ਤੁਸੀਂ ਦੇਖੋਗੇ ਕਿ ਇਹ ਸਮੁੰਦਰੀ ਏਰੀਆ ਵਿੱਚ ਹੁੰਦਾ ਹੈ, ਉੱਥੇ ਦੀ ਜੋ ਮਿੱਟੀ ਆ ਉਸ ਦੇ ਵਿੱਚ ਐਸਿਡਿਕ ਹੁੰਦਾ ਹੈ। ਉਸ ਨੂੰ ਐਸਿਡਿਕ ਬਣਾਉਣ ਦੇ ਲਈ ਅਸੀਂ ਇਸ ਵਿੱਚ ਫਟਕੜੀ ਪਾਵਾਂਗੇ। ਹਰ ਤੁਸੀਂ 15 ਤੋਂ 20 ਦਿਨ ਦੇ ਬਾਅਦ ਇਸ ਦੇ ਵਿੱਚ 2-4 ਦਾਣੇ ਫਟਕੜੀ ਦੇ ਜ਼ਰੂਰ ਐਡ ਕਰਿਆ ਕਰੋ, ਕਿਉਂਕਿ ਜੋ ਇਹ ਸੋਇਲ ਹੈ ਨਾ, ਐਸਿਡਿਕ ਸੋਇਲ ਇਸ ਨੂੰ ਬਹੁਤ ਪਸੰਦ ਹੈ। ਉਸ ਦੇ ਨਾਲ ਇਸ ਦੀਆਂ ਜੜ੍ਹਾਂ ਨਰਮ ਰਹਿੰਦੀਆਂ ਹਨ। ਨਰਮ ਰਹਿਣ ਤੋਂ ਬਾਅਦ ਇਸ ਦੀਆਂ ਜੜ੍ਹਾਂ ਦੇ ਵਿੱਚ ਵਧੀਆ ਗਰੋਥ ਹੁੰਦੀ ਹੈ ਅਤੇ ਹੈਲਦੀ ਰਹਿੰਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਥੋੜ੍ਹਾ ਜਿਹਾ ਟੋਆ ਕੱਢ ਕੇ ਉਸ ਦੇ ਵਿੱਚ ਫਟਕੜੀ ਪਾ ਦਿੱਤੀ ਹੈ। ਹੌਲੀ ਹੌਲੀ ਪਾਣੀ ਦੇਣ ਦੇ ਨਾਲ ਇਹ ਡਿਲਿਊਟ ਹੁੰਦੀ ਰਹੇਗੀ ਅਤੇ ਪਲਾਂਟ ਨੂੰ ਲੱਗਦੀ ਰਹੇਗੀ। ਇਹ ਬਹੁਤ ਜ਼ਰੂਰੀ ਹੈ ਦੋਸਤੋ, ਤੁਸੀਂ ਇਸ ਦੇ ਵਿੱਚ ਫਟਕੜੀ ਜ਼ਰੂਰ ਪਾਓ। ਅਗਰ ਹੋ ਸਕਦਾ ਹੈ ਤੁਸੀਂ ਫੰਗਸ ਤੋਂ ਬਚਾਉਣ ਦੇ ਲਈ ਕੋਈ ਵੀ ਫੰਗੀਸਾਈਡ ਪਾਊਡਰ ਜਿਵੇਂ ਵਿਵਿਸਟਨ ਹੋ ਗਿਆ ਜਾਂ ਸਾਫ਼ ਹੋ ਗਿਆ, ਉਸ ਨੂੰ ਪਾਣੀ ਦੇ ਵਿੱਚ ਪਾ ਕੇ 1 ਲੀਟਰ ਪਾਣੀ ਦੇ ਵਿੱਚ 1 ਚਮਚ ਪਾ ਕੇ ਇਸ ਦੇ ਉੱਪਰ ਸਪਰੇਅ ਕਰੋ ਅੱਛੀ ਤਰ੍ਹਾਂ, ਔਰ ਜੋ ਬਚਿਆ ਫੰਗੀਸਾਈਡ ਦਾ ਪਾਣੀ ਹੋਊਗਾ ਉਸ ਨੂੰ ਇਸ ਦੀਆਂ ਜੜ੍ਹਾਂ ਦੇ ਵਿੱਚ ਪਾ ਸਕਦੇ ਹੋ। ਦੋਸਤੋ ਅਗਰ ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਅਤੇ ਇਨਫੋਰਮੇਟਿਵ ਲੱਗੀ ਹੋਵੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਥੈਂਕ ਯੂ।